ਤੁਹਾਡੇ ਪਿੰਡ ਪਟਿਆਲਾ ਦੇ ਵਿੱਚ ਤੁਹਾਡੀ ਸਰਬ ਸੰਮਤੀ ਨਾਲ ਪੰਚਾਇਤ ਚੁਣੀ ਗਈ, ਉਹ ਕੀ ਕਹਿਣਾ ਚਾਹੁੰਦੇ ਹੋ? ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਕਹਿਣਾ ਚਾਹੁੰਦੇ ਹਾਂ ਕਿ ਸਾਡਾ ਪਿੰਡ ਬਹੁਤ ਵਧੀਆ ਆ, ਸਰਬ ਸੰਮਤੀ ਨਾਲ ਸਾਰਾ ਕੁਝ ਬਣਿਆ ਆ। ਪਹਿਲੇ ਵੀ ਸਰਪੰਚ ਸਾਹਿਬ ਸਾਡੇ ਬਹੁਤ ਵਧੀਆ ਸੀਗੇ, ਉਹ ਵੀ ਲੇਡੀ ਸੀਗੇ, ਬਹੁਤ ਵਧੀਆ ਸੀਗੇ ਕੰਮ ਕਰਾਇਆ। ਬਟ ਹੁਣ ਆਪਣੇ ਹੁਣ ਨਵੇਂ ਬਣੇ ਆ, ਉਹ ਵੀ ਬਹੁਤ ਵਧੀਆ ਆ ਸਾਡੇ ਸਰਪੰਚ ਸਾਹਿਬ ਜਿਹੜੇ ਬਣੇ ਆ ਹੁਣ, ਤੇ ਬਾਕੀ ਇਹ ਕੰਮ ਕਰਾਉਣਗੇ। ਸਾਡੇ ਪਿੰਡ ਵਿੱਚ ਕੰਮ ਹੈਗਾ ਥੋੜਾ ਜਿਹਾ ਰਹਿੰਦਾ। ਹਾਂਜੀ, ਸਾਡੀ ਇੱਕ ਸਰਾਂ ਆ, ਨਾਲੇ ਆ, ਤੇ ਨਾਲ ਤਾਂ ਥੋੜਾ ਜਿਹਾ ਹੋਰ ਕੰਮ ਹੈਗਾ ਛੱਪੜ ਦਾ ਜੀ, ਉਹ ਕਰਾਉਣਗੇ। ਬਾਕੀ ਹੋਰ ਕੋਈ ਟੁੱਟਾ ਮੁੱਟਾ ਕੰਮ ਜ਼ਰੂਰ ਕਰਾਉਣਗੇ। ਬਾਕੀ ਸਾਡਾ ਪਿੰਡ ਪਟਿਆਲਾ ਬਹੁਤ ਹੀ ਵਧੀਆ ਆ, ਤਰੀਕੇ ਨਾਲ ਸਾਰੇ ਸਮਝੌਤੇ ਨਾਲ ਸਾਰਾ ਕੁਝ ਬਣਿਆ ਹੋਇਆ। ਸਾਡਾ ਪਿੰਡ ਬਹੁਤ ਵਧੀਆ ਆ, ਪੰਚਾਇਤ ਸਾਡੀ ਸਰਬਸੰਮਤੀ ਨਾਲ ਚੁਣੀ ਗਈ ਹੈ। ਪਹਿਲਾਂ ਤਾਂ ਬਹੁਤ ਧੰਨਵਾਦ ਕਰਦੇ ਹਾਂ ਸਾਰੇ ਪਿੰਡ ਦਾ ਵੀ ਜਿਹੜੀ ਸਰਬਸੰਮਤੀ ਨਾਲ ਸਾਡੀ ਪੰਚਾਇਤ ਚੁਣੀ ਗਈ ਹੈ। ਤੇ ਅੱਛਾ, ਇੱਕ ਗੱਲ ਦਾ ਤੁਸੀਂ ਜਵਾਬ ਦਿਓ ਕਿ ਜਿੱਦਾਂ ਲੋਕ ਅੱਜ ਕੱਲ੍ਹ ਬੋਲੀਆਂ ਲਗਾਉਂਦੇ ਆ ਪੰਚਾਇਤੀ ਸਰਪੰਚ ਦੀਆਂ, ਉਹਨੂੰ ਕਿੰਨਾ ਤੁਸੀਂ ਜਾਇਜ਼ ਸਮਝਦੇ? ਨਹੀਂ, ਉਹ ਤਾਂ ਬਿਲਕੁਲ ਨਜਾਇਜ਼ ਹੈ। ਇਹ ਤਾਂ ਸਾਰੇ ਪਿੰਡਾਂ ਜਿੱਦਾਂ ਹੋਣਾ ਚਾਹੀਦਾ ਵੀ ਸਰਬਸੰਮਤੀ ਨਾਲ, ਜਿਹੜਾ ਇੱਕ ਪਿੰਡ ਹੈ ਉਹ ਸਾਡੇ ਪਰਿਵਾਰ ਦੀ ਤਰ੍ਹਾਂ ਹੈ ਵੀ ਇਹ ਪਿੰਡ ਪਰਿਵਾਰ ਦੇ ਵਿੱਚ ਬਹਿ ਗਏ ਤੇ ਪਿੰਡ 'ਚ ਬਹਿ ਗਏ ਇੱਕ ਬੁਰਾ ਕਰੇ। ਪਿਛਲੇ ਸਮੇਂ ਦੇ ਕਾਫੀ ਕੰਮ ਆਪਣੇ ਹੋ ਚੁੱਕੇ ਆ, ਬਾਕੀ ਹੁਣ ਜਿਹੜੇ ਆਪਣਾ ਰਹਿੰਦੇ ਕੰਮ ਹੈ ਹੁਣ ਆਪਾਂ ਸਰਬਸੰਮਤੀ ਨਾਲ ਸਰਪੰਚ ਚੁਣਿਆ, ਅਸੀਂ ਚਾਹਾਂਗੇ ਕਿ ਉਹ ਸਾਰੇ ਕੰਮ ਕੰਪਲੀਟ ਆਪਾਂ ਕਰਾਵਾਂਗੇ। ਕੰਮ ਤੁਸੀਂ ਦੱਸ ਦਿਓ ਜਿਹੜੇ ਪਿੰਡ ਆਪਣੇ ਕੰਮ ਹੈ, ਆਪਣਾ ਇੱਕ ਸਰਾਂ ਦਾ ਕੰਮ ਹੈਗਾ ਉਹ ਵੀ ਕਰਾਵਾਂਗੇ, ਇੱਕ ਸੱਪੜ ਦਾ ਕੰਮ ਹੈ ਮੇਨ ਆਪਣੀ ਦਿੱਕਤਾਂ ਦੀ ਨਿਕਾਸ ਦੀ, ਉਹ ਆਪਾਂ ਪੂਰਾ ਕਰਵਾਵਾਂਗੇ। ਠੀਕ ਆਓ ਭਾਜੀ।